ਰਸ਼ ਬੜਾ ਮੈਂ ਦੋ ਮਿੰਟ ਖੜਾ ਪਾ ਦੂੰ। احمدیہ مسلم جماعت کے یواؤں کی تنظیم مجلس خطاب الاحمدیہ کی طرف سے یوم آزادی کے اس افسر پر قادیان میں بلڈ ڈونیشن کیمپ آیوجن کیا جا رہا ہے۔ اس کیمپ میں قادیان شہر کے بھی اور قادیان کے ارد گرد جو دیہات ہیں وہاں سے بھی ہمارے نوجوان خون دان کرنے کے لیے آئے ہوئے ہیں، اور بڑی تعداد میں نوجوان خون دان کرنے کے لیے یہاں پر پہنچے ہوئے ہیں۔ تو بٹالہ سے جو ہے وہ ہماری بلڈ ڈونیشن کی ٹیم جو بلڈ ریسیو کرتے ہیں ان کی ٹیم بھی آئی ہوئی ہے، ڈاکٹر صاحبہ بھی موجود ہیں، اسی طرح سہارا کلب کے والنٹیئرس بھی ہمارے ساتھ کوآپریٹ کرنے کے لیے اس کیمپ میں شامل ہو رہے ہیں۔ تو اس کیمپ کا ہمارا مقصد یہی ہے کہ مانو کا کی سیوا کریں، اور جہاں پر بھی خون کی ضرورت ہے جو میں لوگ اس کی تکلیف کو دور کرنے کے لیے فقیر سے نوجوانوں کو یہ سندیش ہے کہ وہ مانوتا کی سیوا کے لیے آگے آئیں، کوئی بھی موقع ہو جہاں پر وہ دوسروں کے دکھ اور تکلیف کو دور کر سکیں اس کے لیے وہ اپنی خدمات پیش کریں۔ اس کے لیے ہمارے نوجوانوں کو آگے آنے کی ضرورت ہے، کیونکہ نوجوان جو ہیں وہ قوم کی ریڑھ کی ہڈی ہیں، اور ہر معاملے میں نوجوانوں کو آگے آنا چاہیے، اور خاص طور پر دیش کی ترقی کے لیے اور دیش میں امن اور سلامتی کو قائم رکھنے کے لیے نوجوانوں کو اپنا جو پازیٹیو رول ہے اس کو نبھانے کی ضرورت ہے۔ ڈپارٹمنٹ سے آیا تھے، کتنے کیمپ لگا؟ ਨੌਜਵਾਨਾਂ ਨੂੰ ਮੈਂ ਇਹੀ ਕਹਾਂਗੀ ਕਿ ਖੂਨ ਦਾਨ ਇੱਕ ਮਹਾਂਦਾਨ ਹੈ, ਇਹ ਸੇਵਾ ਕਰਨ ਦਾ ਇੱਕ ਬਹੁਤ ਹੀ ਇੱਕ ਸਰਲ ਅਤੇ ਇੱਕ ਬੜਾ ਅਹਿਮ ਤਰੀਕਾ ਹੈਗਾ। ਐਵਰੀ 3 ਮੰਥਸ ਹਰ 3 ਮਹੀਨੇ ਬਾਅਦ ਤੁਸੀਂ ਖੂਨ ਦਾਨ ਕਰ ਸਕਦੇ ਹੋ। ਖੂਨ ਦਾਨ ਜਿਹੜਾ ਹੈਗਾ ਇੱਕ ਹੋਇਆ ਬਲੱਡ ਅਨੀਮੀਆ, ਗਰਭਵਤੀ ਔਰਤਾਂ, ਟਰੋਮਾ, ਐਕਸੀਡੈਂਟ ਅਤੇ ਸਰਜੀਕਲ ਪੇਸ਼ੈਂਟ ਜਿਹੜੇ ਹੈਗੇ ਬਟਾਲਾ ਮੇਨ ਬਟਾਲਾ ਵਿੱਚ ਅਸੀਂ ਜਿਹੜਾ ਬਲੱਡ ਹੈਗਾ ਹੈ ਮੁਹੱਈਆ ਕਰਵਾਉਂਦੇ ਹਾਂ। ਸਰਕਾਰੀ ਹੋਸਪਿਟਲ ਵਿੱਚ ਫ੍ਰੀ ਬਲੱਡ ਮੁਹੱਈਆ ਕਰਵਾਇਆ ਜਾਂਦਾ ਹੈ, ਅਤੇ ਪ੍ਰਾਈਵੇਟ ਹੋਸਪਿਟਲਾਂ ਵਿੱਚ ਵੀ ਕਾਫੀ ਦੂਰ ਦੂਰ ਤੱਕ ਸਾਡਾ ਜਿਹੜਾ ਹੈ ਬਟਾਲਾ ਸਿਵਲ ਹੋਸਪਿਟਲ ਦਾ ਬਲੱਡ ਬੈਂਕ ਬਲੱਡ ਦਾ ਮੁਹੱਈਆ ਕਰਵਾਇਆ ਜਾਂਦਾ ਹੈ। 15 ਅਗਸਤ ਦੇ ਉਪਰਾਲੇ 'ਤੇ ਇਸ ਮੁਸ਼ਕਿਲ ਮੌਕੇ 'ਤੇ ਆਜ਼ਾਦੀ ਦਿਵਸ 'ਤੇ ਭਾਰਤੀ ਜਨਤਾ ਪਾਰਟੀ ਮੰਡਲ ਕਾਦੀਆਂ ਵੱਲੋਂ ਸਾਰੇ ਇਲਾਕਿਆਂ ਨੂੰ ਸਾਰਾ ਮੁਬਾਰਕਾਂ, ਪਰ ਇੱਕ ਹੋਰ ਵਿਧਾਇਕ ਦੇ ਪਾਤਰ ਨੇ ਸਾਡੇ ਐਮ ਪੀ ਭਰਾ ਜਿਨ੍ਹਾਂ ਨੇ ਬਲੱਡ ਡੋਨੇਸ਼ਨ ਕੈਂਪ ਲਗਾਇਆ, ਔਰ ਇੱਕ ਯੂਥ ਨੂੰ ਅਵੇਅਰਨੈਸ ਦਿੱਤੀ ਜਾ ਰਹੀ ਹੈ ਕਿ ਨਸ਼ੇ ਤੋਂ ਦੂਰ ਰਹੋ, ਸਿਹਤ ਕਾਇਮ ਰੱਖੋ, ਤਾਂ ਜੋ ਆਉਣ ਵਾਲੇ ਟਾਈਮ 'ਤੇ ਆਪਾਂ ਲੋਕਾਂ ਦਾ ਭਲਾ ਕਰ ਸਕੀਏ। ਜਿੱਦਾਂ ਕਿ ਇੱਕ ਇਹਨਾਂ ਕਿਹਾ ਵਾ ਕਿ ਡੋਨੇਟ ਬਲੱਡ ਸੇਵ ਲਾਈਫ, ਇਹ ਤਾਂ ਹੀ ਹੋ ਸਕਦੀ ਹੈ ਇਹ ਨਸ਼ਿਆਂ ਤੋਂ ਦੂਰ ਹੋਵਾਂਗੇ। ਮੈਂ ਆਹਵਾਨ ਕਰਨਾ ਵਾ ਇਲਾਕੇ ਦੇ ਯੂਥ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਬਣਾਓ, ਤਾਂ ਜੋ ਇਹੋ ਜਿਹੇ ਆਉਣ ਵਾਲੇ ਜਿਹੜੇ ਦਿਹਾੜੇ ਨੇ 15 ਅਗਸਤ ਹੋਏ ਚਾਹੇ 26 ਜਨਵਰੀ ਹੈ, ਖੁਸ਼ੀ ਨਾਲ
ਤਿਉਹਾਰ ਮਨਾ ਸਕੀਏ। ਜੈ ਹਿੰਦ, ਜੈ ਭਾਰਤ।